ਡਾਕਟਰ ਸਾਹਿਬ ਜਿਹੜਾ ਐਕਸੀਡੈਂਟ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ। ਸਾਡੇ ਕੋਲ ਹੁਣੀ 3 ਵਜੇ ਦੇ ਕਰੀਬ ਐਕਸੀਡੈਂਟ ਨਾਲ 2 ਲੋਕ ਆਏ ਆ, ਇਹਨਾਂ ਵਿੱਚੋਂ ਇੱਕ ਦਾ ਨਾਮ ਰਣਜੀਤ ਸਿੰਘ ਹੈ, ਸਨ ਆਫ ਬਲਵਿੰਦਰ ਸਿੰਘ, ਰੈਜੀਡੈਂਟ ਆਫ ਲਾਡੋਵਾਲ ਲੁਧਿਆਣਾ। ਅਤੇ ਦੂਸਰੀ ਲੇਡੀ ਹੈਗੀ ਹੈ ਉਹ ਬਰੋਡ ਡੈਡ ਹੈਗੀ ਹੈ, ਉਹਦਾ ਨਾਮ ਹੈਗਾ ਕਿਰਨਾ, ਵਾਈਫ ਆਫ ਸੁਰਿੰਦਰਪਾਲ। ਤਾਂ ਕਾਫੀ ਉਹ ਬਰੋਡ ਡੈਡ ਹੈ, ਦੂਸਰੇ ਦੇ ਲੱਤ ਦੇ ਸੱਟ ਲੱਗੀ ਹੋਈ। ਇਹਨੇ ਮੁੰਡਾ ਦੂਸਰਾ ਖਤਰੇ ਤੋਂ ਬਾਹਰ ਹੈ, ਜਿਹੜਾ ਦੂਸਰਾ ਸੀ ਮੁੰਡਾ ਖਤਰੇ ਤੋਂ ਬਾਹਰ, ਅਤੇ ਲੇਡੀ ਸੀ ਜਿਹੜੀ ਆਈ ਡੈਡੀ ਆਈ ਸੀ ਆਪਣੇ ਕੋਲ ਜੀ। ਹਾਂਜੀ ਉਹ ਬਰੋਡ ਡੈਡ। ਹਾਂਜੀ ਮੈਂ ਇਸ ਬਿੰਦਰਪਾਲ ਸਿੰਘ ਅਤੇ ਝੀੜੂ ਚੌਂਕੀ ਲੱਗਾ ਹੈ। ਉੱਥੋਂ ਇੱਕ ਸਾਨੂੰ ਟੈਲੀਫੋਨ ਆਇਆ ਕਿ ਲੈ ਵੀ ਜੀ ਟੀ ਰੋਡ 'ਤੇ ਕੋਈ ਐਕਸੀਡੈਂਟ ਹੋ ਗਿਆ। ਅਸੀਂ ਐਕਸੀਡੈਂਟ ਵਾਲੀ ਜਗ੍ਹਾ 'ਤੇ ਜਦੋਂ ਪਹੁੰਚੇ, ਪਹੁੰਚ ਕੇ ਦੇਖਿਆ ਕਿ ਜਿਹੜੇ ਅਨਨੋਨ ਟਰੱਕ ਜਿਹੜਾ ਹੈਗਾ ਉਸ 3 ਸਵਾਰੀਆਂ ਮੋਟਰਸਾਈਕਲ 'ਤੇ ਜਾ ਰਹੀਆਂ ਸੀਗੀਆਂ ਲਾਡੋਵਾਲ ਤੋਂ ਪਠਾਨਕੋਟ ਵਾਲੇ ਪਾਸੇ। ਉਹਨਾਂ ਜਿਹੜੀ ਮਗਰ ਬੈਠੀ ਜਨਾਨੀ ਨੂੰ ਹੇਟ ਕਰਕੇ ਉਹ ਸੜਕ 'ਤੇ ਡਿੱਗਣ ਕਰਕੇ ਸਾਡੇ ਸੱਟ ਲੱਗ ਗਈ। ਅਤੇ ਟਰੱਕ ਕਿਸੇ ਨੇ ਨਹੀਂ ਦੱਸਿਆ ਕਿ ਅਨਨੋਨ ਟਰੱਕ ਨੰਬਰ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ ਗਿਆ। ਅਤੇ ਉਹਦੇ ਬਾਅਦ ਸੇਵਾ ਜਦੋਂ ਵਿਅਕਤੀਆਂ ਨੇ ਚੱਕ ਕੇ ਹਸਪਤਾਲ ਲਿਆਂਦੀ, ਅਤੇ ਅਸੀਂ ਵੀ ਜਦੋਂ ਉਹਦਾ ਮਗਰ ਹਸਪਤਾਲ ਆਏ ਅਤੇ ਇੱਥੇ ਦੇਖਿਆ ਕਿ ਉਹਦੀ ਮੌਤ ਹੋ ਚੁੱਕੀ ਹੈ। ਕਿ ਇਹ ਜੋ ਉਹਦੇ ਪਰਿਵਾਰਾਂ ਨੂੰ ਸੱਦਿਆ ਗਿਆ, ਜੋ ਪਰਿਵਾਰ ਉਹਨਾਂ ਦੇ ਆਏ ਅਤੇ ਜੋ ਬਿਆਨਾਂ ਵੱਲ ਕਾਰਵਾਈ ਕਰਾਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ। ਕੀ ਲੇਡੀਜ਼ ਦਾ ਨਾਮ ਕੀ ਹੈ ਸਾਹਮਣੇ ਕੁਸ਼ਚਨ ਸਾਰਿਆਂ ਦਾ? ਲੇਡੀ ਜਿਹੜੀ ਹੈਗੀ ਕਿਰਨ ਆ ਜੀ, ਵਾਈਫ ਆਫ ਸੁਰਿੰਦਰ ਕੁਮਾਰ। ਅਤੇ ਨਾਲ ਹੋਰ ਕੌਣ ਕੌਣ ਸੀ ਜੀ? ਨਾਲ ਇੱਕ ਇਹਦੀ ਇਹ ਸੀਗੀ ਕਿਰਨ, ਜਿਹੜੀ ਇੱਕ ਭਤੀਜਾ ਸੀਗਾ, ਇੱਕ ਉਹਦੀ ਘਰਵਾਲੀ ਸੀਗੀ। ਉਹ ਠੀਕ ਹੈ ਜੀ? ਉਹ ਬਿਲਕੁਲ ਠੀਕ ਹੈ ਜੀ। ਅਤੇ ਕੀ ਕਾਰਵਾਈ ਕੀਤੀ ਜਾ ਰਹੀ ਫਿਲਹਾਲ? ਕਾਰਵਾਈ ਉਹਦੇ ਪਰਿਵਾਰਕ ਜੋ ਸਾਨੂੰ ਕਰਾਉਣਗੇ ਉਸ ਹਿਸਾਬ ਨਾਲ ਕੀਤੀ ਜਾਏਗੀ।